ਅੱਜ ਮੀਂਹ ਨੇ ਕਰਤਾ ਮੌਸਮ ਠੰਡਾ ਤੇ ਠੰਡ ਮਨਾਉਣ ਚੱਲੇ ਆ। ਮੱਖਣ ਜੀ ਤੋਂ ਫੜੇ ਦੋ ਦੋ ਸਮੋਸੇ ਸਮੋਸੇ। ਦੋ ਮਸੋਸੇ ਚੱਕ ਕੇ ਆ ਗਏ ਆਪਾਂ ਮੱਸੀ ਵਾਲੇ ਚਾਚੇ ਕੋਲੇ। ਸਾਨੂੰ ਦਿੱਤੀ ਗਰਮਾ ਗਰਮ ਮਸਲੀ। ਇੱਥੇ ਮਿਲਦੀ ਹੈ ਹਰੀ ਤੇ ਲਾਲ ਕਿਰਪਾ ਵਾਲੀ ਚਟਨੀ। ਪਹਿਲਾਂ ਪੀਵਾਂਗੇ ਆਪਾਂ ਬੱਤਾ ਖੋਲ ਕੇ, ਬੱਤਾ ਪੀ ਕੇ ਆਪਾਂ ਰੱਖਤਾ ਸਾਈਡ ਤੇ। ਪਹਿਲੀ ਹੁਣ ਮਸਲੀ ਦੀ ਵਾਰੀ ਆ ਗਈ ਹੈ। ਹੁਣ ਤੁਹਾਨੂੰ ਟੇਸਟ ਦੱਸਦੇ ਆ ਮਸਲੀ ਦਾ ਖਾ ਕੇ। ਪਹਿਲਾਂ ਮੱਸੀ ਨੂੰ ਚਟਨੀ 'ਚ ਚੁੱਭੀਆਂ ਲਵਾ ਲਈ ਆਪਾਂ ਚੰਗੀ ਤਰ੍ਹਾਂ। ਓ ਹੋ ਐਨ ਪੰਜਾਬ ਵਾਲੀ ਮਸਲੀ ਬਣੀ ਹੈ। ਪੂਰਾ ਟੇਸਟ ਆ ਰਿਹਾ। ਮੁੰਡਾ ਕਹਿੰਦਾ ਪੂਰੇ ਨਜ਼ਾਰੇ ਬੰਨੇ ਪਏ ਆ। ਅਖੀਰਲਾ ਪੀਸ ਬਾਬਿਆਂ ਦੇ ਹਿੱਸੇ ਆਇਆ ਹੈ, ਜਿਹਦੇ 1 ਮਿੰਟ ਦੇ ਵਿੱਚ ਸਾਰੀ ਮਸਲੀ ਖਾ ਗਏ। ਆ ਚੱਕ ਸੈੱਟ ਦੀਆਂ ਪਲੇਟਾਂ।